ਸ਼ੁਭ ਕਰਨ ਦਾ ਪਰਿਵਾਰ ਵੀ ਪਹੁੰਚਿਆ ਹੋਇਆ। ਭੈਣ ਜੀ ਕਿਸ ਤਰੀਕੇ ਨਾਲ ਦੇਖਦੇ ਹੋ, ਤਿੰਨ ਚਾਰ ਦਿਨ ਨਿਕਲ ਚੁੱਕੇ ਨੇ ਤਾਂ ਹੁਣ ਅੱਜ ਵੀ ਤੁਸੀਂ ਜਿਹੜਾ ਹੈਗਾ ਸੋਗ ਹਫ਼ਤਾ ਚਲਾ ਰਹੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ? ਇਨਸਾਫ ਮਿਲਣਾ ਚਾਹੀਦਾ, ਜਿਨ੍ਹਾਂ ਨੇ ਉੱਥੇ ਗਾਲੀਆਂ ਚਲਾਈਆਂ ਸਖ਼ਤ ਤੋਂ ਸਖ਼ਤ ਕਾਰਵਾਈ ਹੋਣੀ ਚਾਹੀਦੀ। ਫਿਰ ਵੀ ਅਗਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਸਰਕਾਰ ਨੇ 1 ਕਰੋੜ ਜਾਂ ਨੌਕਰੀ ਦਾ ਵੀ ਤੁਹਾਨੂੰ ਆਫਰ ਦਿੱਤਾ, ਪਰ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਇਨਸਾਫ਼ ਨੂੰ ਲੈ ਕੇ ਵੀ ਸੀਐਮ ਸਾਹਿਬ ਨੇ ਕਹਿਤਾ ਕਿ ਹਾਂ ਅਸੀਂ ਇਨਸਾਫ਼ ਦੇਵਾਂਗੇ, ਤਾਂ ਹੁਣ ਪ੍ਰਦਰਸ਼ਨ ਕਿਸ ਤਰੀਕੇ ਨਾਲ ਚੱਲ ਰਿਹਾ, ਕਿਵੇਂ ਦੇਖਦੇ ਹੋ? ਕਿਸ ਤਰੀਕੇ ਨਾਲ ਕਿਤੇ ਨਾ ਕਿਤੇ ਜਿਹੜਾ ਹੈਗਾ ਬੋਡੀ ਪਈ ਆ ਸ਼ੁਭ ਕਰਨ ਦੀ, ਪਰ ਤੁਸੀਂ ਇੱਥੇ ਇਨਸਾਫ਼ ਦੀ ਮੰਗ ਨੂੰ ਲੈ ਕੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸੁੰਦਰਪਾਲ ਕੌਰ। ਅੱਜ 5 ਦਿਨ ਹੋ ਗਏ 21 ਤਰੀਕ ਦੀ ਮੌਤ ਹੋਈ ਆ ਸ਼ੁਭ ਕਰਨ ਦੀ, ਹਜੇ ਤੱਕ ਸਾਨੂੰ ਕੋਈ ਇਨਸਾਫ਼ ਨਹੀਂ ਮਿਲਿਆ। ਅਸੀਂ ਇਨਸਾਫ਼ ਲੈਣ ਲਈ ਖਨੌਰੀ ਬਾਰਡਰ ਤੇ ਪਹੁੰਚੇ ਹਾਂ। ਸਾਡੇ ਬੇਟੇ ਨੂੰ ਇਨਸਾਫ਼ ਦਵਾਇਆ ਜਾਵੇ, ਜਥੇਬੰਦੀਆਂ ਨਾਲ ਸਾਡੇ ਸਹਿਮਤ ਹੋਣ, ਸਾਨੂੰ ਇਨਸਾਫ਼ ਦਵਾਉਣ, ਸਾਨੂੰ ਇਹੀ ਬੇਨਤੀ ਆ। ਹੱਥ ਜੋੜ ਕੇ ਸਾਰੇ ਪੰਜਾਬ ਅੱਗੇ, ਮੇਰੇ ਵੀਰਾਂ ਭੈਣਾਂ ਭਰਾਵਾਂ ਅੱਗੇ ਵੀ ਸਾਡੇ ਬੱਚੇ ਨੂੰ ਜਿਹਨੇ ਗੋਲੀ ਮਾਰੀ ਆ ਉਹਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਿੱਤੀ ਜਾਵੇ, ਉਹਦੇ ਪਰਚਾ ਦਰਜ ਹੋਵੇ ਤਾਂ ਸਾਨੂੰ ਪਤਾ ਲੱਗੇ ਵੀ ਕਿੱਧਰੋਂ ਕਿਹਨੇ ਗੋਲੀ ਮਾਰੀ ਆ ਸਾਡੇ ਬੱਚੇ ਦੇ। ਸਾਡਾ ਬੱਚਾ 1 ਕਰੋੜ ਰੁਪਏ ਨਾਲ ਨਹੀਂ ਵਾਪਸ ਆ ਸਕਦਾ। ਤਾਂ ਬਿਲਕੁਲ ਸ਼ੁਭ ਕਰਨ ਦੀ ਵੱਡੀ ਭੈਣ ਜਿਹੜੇ ਜਿਨ੍ਹਾਂ ਨੇ ਕਿਹਾ ਕਿ ਸਾਨੂੰ ਇਨਸਾਫ਼ ਦੀ ਜਿਹੜੀ ਮੰਗ ਆ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਕਿਸਾਨੀ ਸੰਮੇਲਨ ਅੱਜ ਹੋ ਰਿਹਾ 21 ਤਰੀਕ ਨੂੰ, ਸ਼ੁਭ ਕਰਨ ਜਿਹੜਾ ਹੈਗਾ ਏਸੀ ਬਾਰਡਰ ਦੇ ਉੱਪਰ ਟਕਰਾਓ ਦੇ ਵਿੱਚ ਜਿਹੜੀ ਹੈਗੀ ਆ ਉਸਦੀ ਮੌਤ ਹੋ ਜਾਂਦੀ ਆ, ਅਤੇ ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਟਿੱਕਰੀ ਅੰਦੋਲਨ ਦੇ ਉੱਪਰ ਜਿਹੜਾ ਮਾਹੌਲ ਆ ਸ਼ਾਂਤਮਈ ਹੋ ਜਾਂਦਾ। ਸੋਗ ਹਫ਼ਤਾ ਜਿਹੜਾ ਹੈਗਾ ਕਿਸਾਨਾਂ ਦੇ ਵੱਲੋਂ ਮਨਾਇਆ ਜਾ ਰਿਹਾ, ਅਤੇ ਸ਼ੁਭ ਕਰਨ ਦੀ ਮੌਤ ਦੇ ਇਨਸਾਫ਼ ਨੂੰ ਲੈ ਕੇ ਵੀ ਜਿਹੜਾ ਹੈਗਾ ਲਗਾਤਾਰ ਪ੍ਰਦਰਸ਼ਨ ਜਾਰੀ ਆ। ਇਹੀ ਗੱਲ ਜਿਹੜੇ ਹੈਗੇ ਨੇ ਲੀਡਰ ਡੱਲੇਵਾਲ ਦੇ ਵੱਲੋਂ ਕਹੀ ਗਈ ਹੈ ਕਿ ਅਸੀਂ 28 ਤੇ 29 ਨੂੰ ਵੱਡੇ ਪੱਧਰ ਦੀਆਂ ਮੀਟਿੰਗਾਂ ਕਰਾਂਗੇ, ਹਰ ਇੱਕ ਕਿਸਾਨ ਜਥੇਬੰਦੀ ਉਹਦੇ ਵਿੱਚ ਸ਼ਾਮਿਲ ਹੋਊਗੀ, ਅਤੇ ਉਸ ਤੋਂ ਬਾਅਦ 29 ਤਰੀਕ ਨੂੰ ਜਿਹੜੇ ਹੈਗੇ ਨੇ ਕਈ ਵੱਡੇ ਐਲਾਨ ਹੋ ਸਕਦੇ ਨੇ। ਦੇਖਣਾ ਹੋਊਗਾ ਕਿ ਕਿਸਾਨ ਜਿਹੜੀ ਮੰਗ ਨੂੰ ਲੈ ਕੇ ਆਇਆ ਸੀ ਕਿ ਅੱਗੇ ਅਸੀਂ ਦਿੱਲੀ ਵੱਲ ਵਧਾਂਗੇ, ਕਿਸਾਨ ਦਿੱਲੀ ਵੱਲ ਵਧਣ ਦਾ ਐਲਾਨ ਕਰਨਗੇ 29 ਨੂੰ ਜਾਂ ਕਿਸੇ ਹੋਰ ਤਰੀਕੇ ਦਾ ਜਿਹੜਾ ਪ੍ਰਦਰਸ਼ਨ ਆ ਇਹ ਮੋੜ ਲੈ ਸਕਦਾ। ਖਨੌਰੀ ਬਾਰਡਰ ਤੋਂ ਕੈਮਰਾ ਪਰਸਨ ਸਨਪ੍ਰੀਤ ਦੇ ਨਾਲ ਚਰਨਜੀਤ ਕੌਸ਼ਲ, ਨਿਊਜ਼ 18 ਪੰਜਾਬ। ਸ਼ੁਭ ਕਰਨ ਦਾ ਪਰਿਵਾਰ ਵੀ ਪਹੁੰਚਿਆ ਹੋਇਆ। ਭੈਣ ਜੀ ਕਿਸ ਤਰੀਕੇ ਨਾਲ ਦੇਖਦੇ ਹੋ, 3-4 ਦਿਨ ਨਿਕਲ ਚੁੱਕੇ ਨੇ ਤਾਂ ਹੁਣ ਅੱਜ ਵੀ ਤੁਸੀਂ ਜਿਹੜਾ ਹੈਗਾ ਸੋਗ ਹਫ਼ਤਾ ਚਲਾ ਰਹੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ? ਇਨਸਾਫ਼ ਮਿਲਣਾ ਚਾਹੀਦਾ, ਜਿਨ੍ਹਾਂ ਨੇ ਉੱਥੇ ਗਾਲੀਆਂ ਚਲਾਈਆਂ ਸਖ਼ਤ ਤੋਂ ਸਖ਼ਤ ਕਾਰਵਾਈ ਹੋਣੀ ਚਾਹੀਦੀ। ਫਿਰ ਵੀ ਅਗਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਸਰਕਾਰ ਨੇ 1 ਕਰੋੜ ਜਾਂ ਨੌਕਰੀ ਦਾ ਵੀ ਤੁਹਾਨੂੰ ਆਫਰ ਦਿੱਤਾ, ਪਰ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਇਨਸਾਫ਼ ਨੂੰ ਲੈ ਕੇ ਵੀ ਸੀਐਮ ਸਾਹਿਬ ਨੇ ਕਹਿਤਾ ਕਿ ਹਾਂ ਅਸੀਂ ਇਨਸਾਫ਼ ਦੇਵਾਂਗੇ, ਤਾਂ ਹੁਣ ਪ੍ਰਦਰਸ਼ਨ ਕਿਸ ਤਰੀਕੇ ਨਾਲ ਚੱਲ ਰਿਹਾ, ਕਿਵੇਂ ਦੇਖਦੇ ਹੋ? ਕਿਸ ਤਰੀਕੇ ਨਾਲ ਕਿਤੇ ਨਾ ਕਿਤੇ ਜਿਹੜਾ ਹੈਗਾ ਬੋਡੀ ਪਈ ਆ ਸ਼ੁਭ ਕਰਨ ਦੀ, ਪਰ ਤੁਸੀਂ ਇੱਥੇ ਇਨਸਾਫ਼ ਦੀ ਮੰਗ ਨੂੰ ਲੈ ਕੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸੁੰਦਰਪਾਲ ਕੌਰ। ਅੱਜ 5 ਦਿਨ ਹੋ ਗਏ 21 ਤਰੀਕ ਦੀ ਮੌਤ ਹੋਈ ਆ ਸ਼ੁਭ ਕਰਨ ਦੀ, ਹਜੇ ਤੱਕ ਸਾਨੂੰ ਕੋਈ ਇਨਸਾਫ਼ ਨਹੀਂ ਮਿਲਿਆ। ਅਸੀਂ ਇਨਸਾਫ਼ ਲੈਣ ਲਈ ਖਨੌਰੀ ਬਾਰਡਰ ਤੇ ਪਹੁੰਚੇ ਹਾਂ। ਸਾਡੇ ਬੇਟੇ ਨੂੰ ਇਨਸਾਫ਼ ਦਵਾਇਆ ਜਾਵੇ, ਜਥੇਬੰਦੀਆਂ ਨਾਲ ਸਾਡੇ ਸਹਿਮਤ ਹੋਣ, ਸਾਨੂੰ ਇਨਸਾਫ਼ ਦਵਾਉਣ, ਸਾਨੂੰ ਇਹੀ ਬੇਨਤੀ ਆ। ਹੱਥ ਜੋੜ ਕੇ ਸਾਰੇ ਪੰਜਾਬ ਅੱਗੇ, ਮੇਰੇ ਵੀਰਾਂ ਭੈਣਾਂ ਭਰਾਵਾਂ ਅੱਗੇ ਵੀ ਸਾਡੇ ਬੱਚੇ ਨੂੰ ਜਿਹਨੇ ਗੋਲੀ ਮਾਰੀ ਆ ਉਹਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਿੱਤੀ ਜਾਵੇ, ਉਹਦੇ ਪਰਚਾ ਦਰਜ ਹੋਵੇ ਤਾਂ ਸਾਨੂੰ ਪਤਾ ਲੱਗੇ ਵੀ ਕਿੱਧਰੋਂ ਕਿਹਨੇ ਗੋਲੀ ਮਾਰੀ ਆ ਸਾਡੇ ਬੱਚੇ ਦੇ। ਸਾਡਾ ਬੱਚਾ 1 ਕਰੋੜ ਰੁਪਏ ਨਾਲ ਨਹੀਂ ਵਾਪਸ ਆ ਸਕਦਾ। ਤਾਂ ਬਿਲਕੁਲ ਸ਼ੁਭ ਕਰਨ ਦੀ ਵੱਡੀ ਭੈਣ ਜਿਹੜੇ ਜਿਨ੍ਹਾਂ ਨੇ ਕਿਹਾ ਕਿ ਸਾਨੂੰ ਇਨਸਾਫ਼ ਦੀ ਜਿਹੜੀ ਮੰਗ ਆ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਕਿਸਾਨੀ ਸੰਮੇਲਨ
ਅੱਜ ਹੋ ਰਿਹਾ 21 ਤਰੀਕ ਨੂੰ ਸ਼ੁਭ ਕਰਨ ਜਿਹੜਾ ਹੈਗਾ ਏਸੀ ਬਾਰਡਰ ਦੇ ਉੱਪਰ ਟਕਰਾਓ ਦੇ ਵਿੱਚ ਜਿਹੜੀ ਹੈਗੀ ਆ ਉਸਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਟਿੱਕਰੀ ਅੰਦੋਲਨ ਦੇ ਉੱਪਰ ਜਿਹੜਾ ਮਾਹੌਲ ਆ ਸ਼ਾਂਤਮਈ ਹੋ ਜਾਂਦਾ। ਸੋਗ ਹਫ਼ਤਾ ਜਿਹੜਾ ਹੈਗਾ ਕਿਸਾਨਾਂ ਦੇ ਵੱਲੋਂ ਮਨਾਇਆ ਜਾ ਰਿਹਾ ਤੇ ਸ਼ੁਭ ਕਰਨ ਦੀ ਮੌਤ ਦੇ ਇਨਸਾਫ਼ ਨੂੰ ਲੈ ਕੇ ਵੀ ਜਿਹੜਾ ਹੈਗਾ ਲਗਾਤਾਰ ਪ੍ਰਦਰਸ਼ਨ ਜਾਰੀ ਆ। ਇਹੀ ਗੱਲ ਜਿਹੜੇ ਹੈਗੇ ਨੇ ਲੀਡਰ ਡੱਲੇਵਾਲ ਦੇ ਵੱਲੋਂ ਕਹੀ ਗਈ ਹੈ ਕਿ ਅਸੀਂ 28 ਤੇ 29 ਨੂੰ ਵੱਡੇ ਪੱਧਰ ਦੀਆਂ ਮੀਟਿੰਗਾਂ ਕਰਾਂਗੇ, ਹਰ ਇੱਕ ਕਿਸਾਨ ਜਥੇਬੰਦੀ ਉਹਦੇ ਵਿੱਚ ਸ਼ਾਮਿਲ ਹੋਊਗੀ ਤੇ ਉਸ ਤੋਂ ਬਾਅਦ 29 ਤਰੀਕ ਨੂੰ ਜਿਹੜੇ ਹੈਗੇ ਨੇ ਕਈ ਵੱਡੇ ਐਲਾਨ ਹੋ ਸਕਦੇ ਨੇ। ਦੇਖਣਾ ਹੋਊਗਾ ਕਿ ਕਿਸਾਨ ਜਿਹੜੀ ਮੰਗ ਨੂੰ ਲੈ ਕੇ ਆਇਆ ਸੀ ਕਿ ਅੱਗੇ ਅਸੀਂ ਦਿੱਲੀ ਵੱਲ ਵਧਾਂਗੇ, ਕਿਸਾਨ ਦਿੱਲੀ ਵੱਲ ਵਧਣ ਦਾ ਐਲਾਨ ਕਰਨਗੇ 29 ਨੂੰ ਜਾਂ ਕਿਸੇ ਹੋਰ ਤਰੀਕੇ ਦਾ ਜਿਹੜਾ ਪ੍ਰਦਰਸ਼ਨ ਆ ਇਹ ਮੋੜ ਲੈ ਸਕਦਾ। ਖਨੌਰੀ ਬਾਰਡਰ ਤੋਂ ਕੈਮਰਾ ਪਰਸਨ ਸਨਪ੍ਰੀਤ ਦੇ ਨਾਲ ਚਰਨਜੀਤ ਕੌਸ਼ਲ, ਨਿਊਜ਼ 18 ਪੰਜਾਬ।